ਟਾਈਮ ਲਿਮਿਟ ਹੁੰਦਾ ਕੁਛ ਵੀ ਜੇ ਪੁਲਿਸ ਅਫੀਸਰ ਨੂੰ ਤੁਸੀਂ ਦੱਸਣਾ ਹੈ ਤਾਂ ਦੱਸਣਾ ਚਾਹੀਦਾ ਜਾ ਕੇ ਸਾਰਾ ਕੁਛ विश्वास ना करो मर्दा ते सर के दसण आई है ठीक है जी मानते हैं पर हुण मील पए सीगे क्योंकि मैं तां नोटिस नहीं कीता मेरे मुंह दे उत्ते 9 भी वजे होए सी जद मैं उत्ते ऑफिसर दे कोले बैठी गल करदी सी उन्हें मैनूं दस्सिया कि तेरे केस लेफ्ट साइड तों टोटली करूगा कानून जिहड़ा आ ओ आग्या नहीं देवेगा किसी नूं गलत काम लई तुसीं किसी भी औरत नूं किसी भी मर्द नूं किसी व्यक्ति नूं कुट नहीं सकते मार नहीं सकते धमका नहीं सकते पर तुहाडा की कहना चाहुंदे हो मैं तो इहनूं बेटी है बेचारी मेरी पोतियां दोतियां वर्गी है मैं तो इहनूं इक सलाह दूंगा तुहाडी आवाज जिहड़ी तुहाडी आवाज तुसीं चंगी तरह नहीं बोलदे जी बोलो मैं सलाह दूंगा डीपी नूं भोली भाली कुड़ी है मेहनती कुड़ी है भी ए तो गलती तो होगी भी ए गलती हुण गलती भी छोटी जी नहीं होगी गलती वड्डी होगी ते हुण इहनू जिहड़ा इहने एफीडेविट दिता ए भोली भाली होण करके इहने एफीडेविट देता इहनू देना नहीं सी चाहीदा हुण भी अजा टाइम लिमिट हुंदा कुछ भी जे पुलिस अफीसर नूं तुसीं दस्सणा है ਦੱਸਣਾ ਚਾਹੀਦਾ ਜਾ ਕੇ ਸਾਰਾ ਕੁਛ ਧੋਖੇ ਲੈਣਾਉਂਗੇ ਕਰੋਗੇ ਇਹ ਸਾਰਾ ਸੱਚੀ ਗੱਲ ਦੱਸੇ ਪੁਲਿਸ ਅਫੀਸਰ ਨੂੰ ਕੋਈ ਉਹਦੇ ਵਿੱਚ ਐ ਨੀ ਆ ਕੋਈ ਝੂਠ ਨੀ ਬੋਲਣ ਵਾਲੇ ਝੂਠ ਤਾਂ ਬੋਲਣ ਵਾਲੀ ਹੈਗੀ ਕੁੜੀ ਇਹ ਮੈਨੂੰ ਲੱਗਦਾ ਹੈ ਕਿਉਂਕਿ ਨਹੀਂ ਬਿਲਕੁਲ ਕੁੜੀ ਝੂਠ ਨਹੀਂ ਬੋਲ ਰਹੀ ਇਹ ਇੱਕ ਕੁੜੀ ਦੀ ਸਿਫਤ ਹੈ ਇਹ ਜੋ ਕਹਿ ਰਹੀ ਸੱਚ ਕਹਿ ਰਹੀ ਹੈ ਜੇ ਝੂਠ ਬੋਲਣਾ ਹੁੰਦਾ ਤੇ ਇਹਨੇ ਬਹੁਤ ਕੁਝ ਝੂਠ ਬੋਲਣਾ ਸੀਗਾ ਭੋਲੀ ਭਾਲੀਆਂ ਕੁੜੀਆਂ ਨੂੰ ਫਸਾਉਂਦੇ ਆ ਬੰਦੇ ਬੜੇ ਖਤਰਨਾਕ ਨੇ ਭੋਲੇ ਭਾਲੇ ਦਾ ਅੱਜ ਕੱਲ੍ਹ ਜ਼ਮਾਨਾ ਹੈ ਨੀ ਇਹ ਬੇਚਾਰੀ ਕੁੜੀ ਭੋਲੀ ਭਾਲੀ ਸੀ ਪਹਿਲਾਂ ਵੀ ਤਾਂ ਹੀ ਫਸ ਗਈ ਪਹਿਲੇ ਵਿਆਹ ਵਿੱਚ ਵੀ ਆਹ ਦੁਬਾਰੇ ਵੀ ਭੋਲੀ ਭਾਲੀ ਹੋਣ ਕਰਕੇ ਇੰਨੇ ਉਮਰ ਦੇ ਬੰਦੇ ਨਾਲ ਇਹਨੇ ਜੋ ਕੁਛ ਹੋਇਆ ਬੇਚਾਰੀ ਨਾਲ ਬੜਾ ਮਾੜਾ ਹੋਇਆ मेहरबानी जी बहुत बहुत शुक्रिया थैंक यू सो मच तुसी रिपीट कर दियो सो मेरी बेनती है देखो लेडीज कोई भी सानू कॉल नहीं कर रही मैं हैरान है लेडीज तो और एक लेडी दुख दसण आई है तो कोई भी साडी जिहड़ी माता भैण बैठी है टीवी देख रहा तुहाडे विचों कोई भी देख रहा कोई बंदा है नहीं बुढ़ी है नहीं कोई जिहड़ी कि कुड़ी नूं हौसला देवे इस बेचारी नूं इहदी इक गाह धी है तुसी कॉल करो यार कमाल दी गल है मैं टीवी बंद करके चलने घर नूं तुसी हमदर्दी नहीं कर रहे कोई सेंस कोई बनता नहीं है प्रोग्राम पेश करने इस जहान विच आई एम गोइंग होम और तो फोन नहीं कर रही है तमाशा वेख रहे तुसी मदद की लोड़ है कॉल करनी तुसी पैसे थोड़े देने हैं मदद करनी है प्लीज हाँ जी नंबर वन कॉलर की कहना चाहते हो आप जी इस धी राणी जी बच्चा गुड्डी है दीपी दसो इन्हू हां मेरा एक ब्याह ही होया वा दो ब्याह नहीं हो हां जी अगली कॉल प्लीज एको ब्याह होया जी दो नहीं हुए हां जी नंबर फोर कॉलर नंबर फोर कॉलर लाइन ते आप जी हां जी बादशाह सत श्री अकाल जी जी तुसी दुख सुनिया और की कहना चाहते इस लड़की दीपी नु जी जिथों तक मेरा ख्याल है चलो जो कुछ हो गया ठीक है पर जे इन्होंने लिख के दिता जो फैसला कर दिया इन्हों का फैसला करा दो जी उन्होंने को पैसे दवाओ दो तीन लाख से काम निबेड़ो इन्हों का बस हो गया मुड़ते आना नहीं गा ਇਹ ਪੈਸੇ ਰੋਡ ਮੰਗਦੀ ਕੁੜੀ ਨਹੀਂ ਨਹੀਂ ਉਹਨਾਂ ਦਾ ਫੈਸਲਾ ਹੁਣ ਉਹਨਾਂ ਤਾਂ ਹੀ ਤੇ ਕੋਈ ਐਫੀਡੇਵਿਟ ਲਿਆ ਇਹਨਾਂ ਨੇ ਪਤਿਆ ਕੇ ਜਵਾਨੀ ਦੇ ਵਿੱਚ ਪਾ ਕੇ ਆਪਣੀ ਨੂੰ ਕਿ ਤੂੰ ਪਤਿਆ ਇਹਨੂੰ ਪਤਿਆ ਕੇ ਲੈ ਲਿਆ ਆ ਐਫੀਡੇਵਿਟ ਇਹਨਾਂ ਦਾ ਫੈਸਲਾ ਕਰਾਓ ਤੇ ਗੱਲ ਛੱਡੋ ਕੰਮ ਨਿਬੇੜੋ ਨਹੀਂ ਨਹੀਂ ਅਸੀਂ ਫੈਸਲੇ ਵਿੱਚ ਨਹੀਂ ਪੈ ਸਕਦੇ ਕਾਨੂੰਨ ਦੀ ਗੱਲ ਹੈ ਔਰ ਕਾਨੂੰਨ ਦੇ ਮੁਤਾਬਕ ਪੁਲਿਸ ਨਾਲ ਤਾਲਮੇਲ ਕਰੇ ਔਰ ਅਸੀਂ ਇਸ ਵਿੱਚ ਕੋਈ ਨਹੀਂ ਕਰਨਾ ਚਾਹੁੰਦੇ ਉਧਰ ਹੀ ਤਾਲਮੇਲ ਕਰਨਾ ਵੀ ਚਲੋ ਹੁਣ ਜੋ ਹੁਣ ਮੁੜ ਤੇ ਆਉਣਾ ਨਹੀਂਗਾ ਤੇ ਹੁਣ ਬਰਬਾਦੀ ਹੈ ਦੀਪੀ ਜੀ ਇਹ ਕਾਲਰ ਦੇ ਚੱਤ ਵਿੱਚ ਤੂੰ 2-3 ਲੱਖ ਰੁਪਈਆ ਮੰਗਦੀ ਆ ਫੈਸਲਾ ਕਰਨ ਨੂੰ ਕਿ ਤੂੰ ਪੈਸੇ ਥੋੜੇ ਚਾਹੁੰਦੀ ਆ ਮੈਂ ਨਹੀਂ ਕਹਿੰਦਾ ਮੈਂ ਕਹਿੰਦਾ ਵੀ ਇਹਨਾਂ ਦਾ ਫੈਸਲਾ ਕਰਾ ਦੋ 2-3 ਲੱਖ ਰੁਪਈਆ ਦੇ ਦੇਣ ਤੇ ਉਹਨਾਂ ਦਾ ਉਹ ਵੀ ਵੱਜਣ ਕਰੇ ਇਹ ਵੀ ਵੱਜਣ ਕੇ ਬਸ ਕੁਝ ਨਹੀਂ ਹੋਣਾ ਜੀ ਨਾ ਦੀਪੀ ਜੀ ਫੈਸਲਾ ਨੇ ਮਤਲਬ ਦੀਪੀ ਜੀ ਕਹਿੰਦੀ ਆ ਮੈਂ ਲੋਕਾਂ ਦੱਸਣ ਆਈ ਆ ਕਿ ਵਿਸ਼ਵਾਸ ਨਾ ਕਰੋ ਮਰਦਾ ਤੇ ਸਰ ਕੇ ਦੱਸਣ ਆਈ ਆ ਠੀਕ ਆ ਜੀ ਮੰਨਦੇ ਆ ਜੋ ਦੱਸਣ ਆਏ ਆ ਪਰ ਹੁਣ ਜੀ ਮੈਂ
दुख तो सुनाई है कि भाई होर कुड़िया ना फसन एदा। हां जी अगली कॉल ये दस आई है प्रदीप जी जो एफिडेविट दिता तू अपने पुलिस अफसर जरूर दस दे तो हाइड ना कर पुलिस अफसर तो कोई चीज हाइड ना करो ताकि थानू इंसाफ मिलेगा जे तुसी हाइड करोगे पुलिस जिहड़ी है कानूनी कार्रवाई थोड़े ते कर सकती है उल्टा थोड़े ते केस पै सकदा। सो मेरी सलाह है जिहड़ा भी पुलिस अफसर हैगा है जिहड़ी भी पुलिस हैगी आई डोंट नो ये तुसी उन्हां नूं दसो थोड़ा नाम फेक रखा होया। हाँ जी नंबर वन कॉलर से तुसां प्लीज लाइन नूं वाच करना जी तुसी लाइन वन ते सर बोलो। हाँ जी हाँ जी सत श्री अकाल जी। सत श्री अकाल जी बोलो। हाँ जी हाँ जी मैं कहना चाहनी हाँ कि दीपी पढ़ी लिखी सी चलो ये को गलती हो गई है तो जरा इन्हें एफीडेविट भी दे दिता है वो नहीं देना चाहिए इनू तो हूँ भी इनू अपना सोच समझ के चलो जो हो गया तो इन पुलिस नाल गल करनी चाहिए है और इनू अपना उन्होंने कहना चाहिए है कि भी मेरे को गलती के नाल इन्होंने दबाव पाया मेरे उत्ते तो मैं वापस लै लिया तो हूँ मैं अपना ये दोबारा केस करना चाहनी हाँ। क्यों पुलिस को पता नहीं दीपी जी तू सारे की सलाह दी थी तुम लोगों ने। हाँ जी मैं सारे की सुन रही हूँ तो मैं बहुत धन्यवादी हाँ कि कोई मैं मंदा चंगा नहीं बोल रहा सारे मेरी सिचुएशन समझ रहे हैं बहुत शुक्रिया। आई सी सो अगली कॉल प्लीज सानू कॉल करो लेडीज जरूर कॉल कर कि एक औरत है लड़की है यदि बच्चा हैगा और ये दुख दसन आई थानू और साडे लोगों को प्रॉब्लम यह है कि जो असं यह स्टोरी लैके आए हैं तो लेडीज कॉल नहीं कर रही जबकि सारिया लेडियां असल प्रॉब्लम वेख रही हैं तुहानू नंबर भी डायल करना आता है 416-785-0680 ते कॉल करो तुहानू मेरी सौं इस लड़की नू हमदर्दी दिओ बहुत औदरी हुई है उदासी की हालत में है भुब्बा मार के रो रही है इन्हें धोखा होया प्लीज़ कॉल करो इस लड़की नू। हाँ जी नंबर थ्री कॉलर ਤੁਸੀਂ ਲਾਈਨ ਤੇ ਸਰ ਹੈਲੋ ਸਰ ਤੁਸੀਂ ਜੇ ਵਧੀਆ ਕੰਮ ਕਰ ਰਹੇ ਹੋ ਤੁਸੀਂ ਆਨ ਹੋ ਤੁਸੀਂ ਆਉਣਾ ਜ਼ਿਆਦਾ ਪੰਜਾਬ ਚ ਸਿੱਧੂ ਸਾਹਿਬ ਪਲੀਜ਼ ਤੁਹਾਡਾ ਧਿਆਨ ਜਿਹੜਾ ਆ ਇਹ ਤੁਸੀਂ ਨਾ ਲਾਈਨ ਤੇ ਚੈੱਕ ਕਰ ਲਓ ਨੰਬਰ ਮੈਨੂੰ ਦੋ ਨੰਬਰ 2 ਦਿਓ ਨੰਬਰ 2 ਕਾਲ ਲਾਈਨ ਤੇ ਹੋ ਵੈਸੇ ਸਤਿ ਸ਼੍ਰੀ ਅਕਾਲ ਜੀ ਜੀ ਸਰ ਕੀ ਕਹਿਣਾ ਚਾਹੁੰਦੇ ਹੋ ਗੁਰਪ੍ਰੀਤ ਬੋਲਦਾ ਜੀ ਜੀ ਹਾਂਜੀ ਬਸ ਸਰ ਕੁਛ ਨਹੀਂ ਜੀ ਜਿਹੜਾ ਕੁਛ ਹੁਣ ਹੋ ਗਿਆ ਹੈ ਨਾ ਉਹ ਤਾਂ ਹੁਣ ਵਾਪਸ ਹੋਣਾ ਨਹੀਂ ਪਰ ਮੈਂ ਤਾਂ ਇਹ ਰეკਮੈਂਡ ਕਰਦਾ ਵੀ ਜੇ ਇਹਨਾਂ ਨੂੰ ਜੌਬ ਦੀ ਲੋੜ ਆ ਵੀ ਤੁਸੀਂ ਕਰ ਦੋ ਕਿਤੇ ਹੋਰ ਜੋਬ ਮਿਲ ਜੇ ਕਿਉਂਕਿ ਜੇ ਉੱਥੇ ਜਾਣਗੇ ਕੀ ਗਰੰਟੀ ਹੈ ਵੀ ਕੱਲ ਨੂੰ ਉਹ ਬੰਦਾ ਇਹ ਕੁਛ ਨਾ ਕਰੇ ਹੈ ਨਾ ਸੋ ਉੱਥੇ ਇਹਨਾਂ ਨੂੰ ਕੰਮ ਕਰਨਾ ਨਹੀਂ ਚਾਹੀਦਾ ਕਿਤੇ ਹੋਰ ਜੋਬ ਦੇਖ ਲੈਣ ਤੁਸੀਂ ਇਹਨਾਂ ਦੀ ਹੈਲਪ ਕਰ ਦਿਓ ਜੋ ਕੁਛ ਹੋ ਗਿਆ ਹੁਣ ਉਹ ਤਾਂ ਤੁਹਾਨੂੰ ਪਤਾ ਹੀ ਹੈ ਹਨਾ ਉਹ ਤਾਂ ਵਾਪਸ ਹੋਣਾ ਨਹੀਂ ਸਾਰਾ ਕੁਝ। ਦੀਪਕ ਜੀ ਤੁਹਾਨੂੰ ਪੁਲਿਸ ਨੇ ਆਗੇ ਦਿੱਤੀ ਹੈ ਕਿ ਤੁਸੀਂ ਉੱਥੇ ਫੇਕ ਕੰਮ ਕਰਨ ਦੀ ਹਾਂਜੀ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਇੱਕ ਸੇਮ ਯਾਰਡ ਦੇ ਵਿੱਚ ਇਕੱਠੇ ਨਹੀਂ ਹੋ ਸਕਦੇ ਹਾਂ ਹਾਂ ਤੇ ਕੰਮ ਦੀ ਕੋਈ ਪ੍ਰੋਬਲਮ ਨਹੀਂ ਕਿਉਂਕਿ ਉਹਨਾਂ ਦਾ ਉਹਨਾਂ ਦੀ ਜਿਹੜੀ ਬੇਟੀ ਆ ਉਹ ਮੈਨੂੰ ਚੈੱਕ ਬਣਾ ਕੇ ਦਿੰਦੀ ਆ ਸਾਰੇ ਡਰਾਈਵਰਸ ਦਾ ਤੇ ਉਹ ਕਹਿੰਦੇ ਵੀ ਉਹ ਡੀਲ ਨਹੀਂ ਕਰਦੇ ਸੋ ਇਸ ਲਈ ਤੁਸੀਂ ਸੇਮ ਇੱਕ ਯਾਰਡ 'ਚ ਨਹੀਂ ਇਕੱਠੇ ਹੋ ਸਕਦੇ ਕੰਮ ਦੀ ਤੁਹਾਨੂੰ ਕੋਈ ਹੈ ਨਹੀਂ ਕੰਮ ਮੈਨੂੰ ਮਿਲ ਸਕਦਾ ਕਿਤੇ ਹੋਰ ਮੈਂ ਜੌਬ ਕਰ ਸਕਦੀ ਹਾਂ ਬਟ ਮੈਂ ਸਿਰਫ ਦੱਸਣਾ ਚਾਹੁੰਦੀ ਹਾਂ ਪਰ ਉੱਥੇ ਕਿਸੇ ਦੇ ਅਜੀ ਜੌਬ ਕਰਨੇ ਆ ਵੀ ਜੋ ਉੱਥੇ ਹੋ ਸਕਦਾ ਤੁਹਾਡੇ ਦੇ ਗੱਲ ਨੂੰ ਕੋਈ ਪੁੱਠਾ ਸਿੱਧਾ ਚਾਰਜ ਲਵਾ ਕੇ ਤੁਹਾਨੂੰ ਅੰਦਰ ਕਰਾ ਦੇਣ ਤੇ ਤੁਹਾਡੇ ਦੇ ਚਾਰਜ ਲਵਾ ਦੇਣ ਤੁਸੀਂ ਉਹਨੂੰ ਬੰਦੇ ਤੇ ਕਿੱਦਾਂ ਬਲੀਵ ਕਰ ਲੋਗੇ ਜਦੋਂ ਇੱਕ ਵਾਰੀ ਉਹ ਸਾਰਾ ਕੁਝ ਕਰ ਹੀ ਗਿਆ ਦੂਜੀ ਵਾਰੀ ਬਲੀਵ ਕਿੱਦਾਂ ਕਰੋਗੇ ਸੋ ਮੈਂ ਤਾਂ ਇਹੀ ਰეკਮੈਂਡ ਕਰੂੰਗਾ ਜੀ ਤੇ ਜੋ ਬਸ ਦਾ ਦੇਖੋ ਕੰਮ ਵਾਲੇ ਬੰਦੇ ਨੂੰ ਤਾਂ ਇੱਥੇ ਵਾਧੂ ਕੰਮ ਆ ਇਹਨਾਂ ਕੰਟਰਕਾ ਚ ਬੰਦਾ ਕੰਮ ਵਾਲਾ ਚਾਹੀਦਾ ਤੇ ਕੰਮ ਦੀ ਤਾਂ ਕਮੀ ਨਹੀਂ ਪਰ ਤੁਸੀਂ ਉੱਥੇ ਨਾ ਕਰੋ ਤੁਹਾਡੇ ਲਈ ਚੰਗਾ ਕਿਉਂਕਿ ਜਿਵੇਂ ਤੁਸੀਂ ਹੁਣ ਐਫੀਡੈਵਿਟ ਵੀ ਲਗਦਾ ਕੱਲ ਨੂੰ ਕੋਈ ਪੁੱਠਾ ਸਿੱਧਾ ਚਾਰਜ ਤੁਹਾਡੇ ਤੇ ਲਵਾਦਾ ਫਿਰ ਤੁਸੀਂ ਕੀ ਕਰੋਗੇ ਫਰੈਂਡਸ ਫਿਰ ਚਲੋ ਲਿੰਕ ਦਿਓ ਪਲੀਜ਼ ਜੀ ਹਾਂਜੀ ਦੀਪ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਦੀ ਰਾਏ ਜਿਹੜੀ ਸਾਰੇ ਹੋ ਔਰ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਮੈਂ ਇਹੀ ਕਹੂੰਗੀ ਵੀ ਮੈਂ ਉਹਨਾਂ ਦੀ ਗੱਲ ਸੁਣ ਰਹੀ ਹਾਂ ਤੇ ਮੈਂ ਮੈਂ ਜ਼ਰੂਰ ਇਸ ਗੱਲ 'ਚ ਧਿਆਨ ਦਊਂਗੀ ਕਿ ਕਿਹੜੀ ਗੱਲ ਮੈਨੂੰ ਕਰ ਲੈਣੀ ਚਾਹੀਦੀ ਆ ਮਤਲਬ ਤੁਸੀਂ ਹਾਰਡ ਹੋ ਜਾਣਾ ਜਿਵੇਂ ਤੁਸੀਂ ਵੀ ਹੁਣ ਇੱਥੇ ਰਹਿੰਦੇ ਆ ਜੀ ਇੱਦਾਂ ਫਿਰ ਹਾਰਡ ਹੋ ਜਾਂਦਾ ਵੀ ਜਿਵੇਂ ਕੱਲ੍ਹ ਨੂੰ ਤੁਹਾਡੇ ਤੋਂ ਕੋਈ ਪੁੱਠਾ ਸਿੱਧਾ ਚਾਰਜ ਲਵਾ ਦੇਣ ਤੇ ਬਾਕੀ ਉਹ ਬੰਦੇ ਦੀ ਜਿੱਦਾਂ ਹੁਣ ਵਾਈਫ ਤੁਹਾਨੂੰ ਫੋਨ ਕਰਕੇ ਉਹਨੂੰ ਵੀ ਸਾਰਾ ਕੁਝ ਪਤਾ ਮੈਨੂੰ ਤਾਂ ਇਹ ਨਹੀਂ ਪਤਾ ਵੀ ਉਹ ਕਿੱਦਾਂ ਦੀ ਆ ਵੀ ਜਿਹੜਾ ਸਾਰਾ ਕੁਝ ਹੋਣ ਦੇ ਬਾਵਜੂਦ ਇਹ ਸਾਰਾ ਕੁਝ ਜਿੱਦਾਂ ਡੀਲ ਕਰੀ ਜਾਂਦੀ ਆ ਤੇ ਇਹ ਤਾਂ ਰੱਬ ਜਾਣੇ ਬਾਕੀ ਤੁਸੀਂ ਉੱਥੇ ਜੌਬ ਨਾ ਕਰੋ ਜੌਬ ਕਿਤੇ ਹੋਰ ਲੱਭ ਲਿਓ ਜੇ ਤੁਹਾਨੂੰ ਜੌਬ ਦਾ ਝਾਸਾ ਦਿੰਦੇ ਆ ਤੇ ਬੜਾ ਬਲੀਵ ਨਾ ਕਰੋ ਅੱਗੇ ਇੱਕ ਵਾਰੀ ਤੁਸੀਂ ਬਲੀਵ ਠੀਕ ਹੈ ਓਕੇ ਥੈਂਕ ਯੂ ਜੀ ਦੀਪੀ ਜੀ ਤੁਹਾਡੇ ਲੱਤਾਂ ਮਾਰੀਆਂ ਤੁਹਾਡੇ
ਪਿੰਡੇ ਤੇ ਬਲੀਡਿੰਗ ਵਗੈਰਾ ਖੂਨ ਵਗੈਰਾ ਵੀ ਵਗ ਗਿਆ ਸੀਗਾ ਤੁਹਾਡੇ ਖਰੂਨ ਵਗੈਰਾ ਵੀ ਤੁਹਾਡੇ ਸਰੀਰ ਦੇ ਪਿੰਡੇ ਤੇ ਤੁਹਾਡੇ ਛਾਤੀ ਤੇ ਜਾਂ ਤੁਹਾਡੇ ਬਾਹਾਂ ਤੇ ਕੁਝ ਲਹੂ ਵੀ ਗਿਆ ਉਸ ਦਿਨ ਨਹੀਂ ਲਹੂ ਤਾਂ ਨਹੀਂ ਸੀ ਮੇਰੇ ਬਰੂਜ਼ਸ ਸੀਗੇ ਮੇਰੇ ਫੇਸ ਦੇ ਉੱਤੇ ਸੀਗੇ ਬਰੂਜ਼ਸ ਮੀਲ ਪਏ ਸੀਗੇ ਕਿਉਂਕਿ ਮੈਂ ਤਾਂ ਨੋਟਿਸ ਨਹੀਂ ਕੀਤਾ ਮੇਰੇ ਮੂੰਹ ਦੇ ਉੱਤੇ ਨੌ ਵੀ ਵੱਜੇ ਹੋਏ ਸੀ ਜਦ ਮੈਂ ਉੱਥੇ ਆਫਿਸਰ ਦੇ ਕੋਲੇ ਬੈਠੀ ਗੱਲ ਕਰਦੀ ਸੀ ਉਹਨੇ ਮੈਨੂੰ ਦੱਸਿਆ ਕਿ ਤੇਰੇ ਫੇਸ ਲੈਫਟ ਸਾਈਡ ਤੋਂ ਟੋਟਲੀ ਨੌ ਵੱਜੇ ਹੋਏ ਆ ਤੇਰਾ ਮੂੰਹ ਇੱਧਰੋਂ ਦਿਖ ਰਿਹਾ ਵਾ ਕਿ ਤੇਰੇ ਵੱਜਿਆ ਹੋਇਆ ਕੁਛ ਮੈਂ ਫਿਰ ਉਦੋਂ ਨੋਟਿਸ ਕੀਤਾ ਨੀ ਉਹ ਤੋਂ ਪਹਿਲਾਂ ਤਾਂ ਮੈਂ ਕੁਛ ਵੀ ਨੀ ਸੀ ਨੋਟਿਸ ਕੀਤਾ ਕਿ ਕੀ ਹੋ ਰਿਹਾ ਪਰ ਮੇਰੇ ਹਾਂਜੀ ਬਰੂਜ਼ਸ ਮੈਥੋਂ ਤੁਸੀਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਕਿ ਮੈਨੂੰ ਥੱਲੇ ਫਲੋਰ ਦੇ ਉੱਤੇ ਲੱਤਾਂ ਮਾਰੀਆਂ ਮੇਰੀ ਬੈਕ ਦੇ ਉੱਤੇ ਮੈਥੋਂ ਘੱਟੋ ਘੱਟ 4 ਤੋਂ 5 ਦਿਨ ਬੈਠਿਆ ਨੀ ਸੀ ਗਿਆ ਸਿੱਧਾ ਜਿੱਦਾਂ ਆਪਾਂ ਬੈਠਦੇ ਹਾਂ ਕਾਰ ਡਰਾਈਵ ਕਰਨ ਲਈ ਮੈਂ ਤੁਹਾਡੇ ਇੰਨੀ ਪੇਨ ਹੁੰਦੀ ਸਾਡੀ ਬਾਡੀ ਚ ਹਾਂਜੀ ਓ ਮਾਈ ਗੋਡ ਸਾਡੀ ਮੈਂ ਕਿਹਾ ਕਿ ਜਿਹੜੀ ਪਿੱਠ ਤੇ ਇਹਦਾ ਲੈ ਜਿਹੜਾ ਐ ਮਾਰ ਦਸ ਦਿੱਤਾ ਹਾਂਜੀ ਹਾਂਜੀ ਜਿੱਦਾਂ ਆਪਾਂ ਕਈ ਵਾਰ ਨਿੱਕੇ ਹੁੰਦੇ ਡਿੱਗ ਨਹੀਂ ਪੈਂਦੇ ਪੌੜੀਆਂ ਤੋਂ ਆਪਦੇ ਪਿੱਠ ਭਰਨੇ ਜਾਂ ਆਪਾਂ ਸਾਈਕਲ ਤੇ ਚਲਾਉਂਦੇ ਆ ਜਦੋਂ ਆਪਾਂ ਉਦੋਂ ਡਿੱਗ ਪੈਂਦੇ ਆ ਪਿੱਠ ਭਰਨੇ ਤੇ ਆਪਣੇ ਬੈਕ ਤੇ ਸੱਟ ਲੱਗ ਜਾਂਦੀ ਆ ਜੀ ਵੀਰਵਾਰ ਆ ਸ਼ੁਕਰ ਕੰਮ ਤੇ ਜਾਣਾ ਸੋ ਖਾਣਾ ਖਾਣ ਲਈ ਖਾਣਾ ਮੰਗਾਉਣ ਲਈ ਜਿਹੜੇ ਲੋਕਾਂ ਨੇ ਟੋਰਾਂਟੋ ਜਾਣਾ ਤਾਂ ਯਾਦ ਰੱਖਣਾ ਸਵੀਟ ਮਹਿਲ 496-9999 ਸੋਨੇ ਸ਼ਾਪਿੰਗ ਕਰਨੀ ਮਹਿੰਦਰਾ ਜਿਊਲਰ ਤੇ ਬਹੁਤ ਵੱਡੀ ਸੇਲ ਐਸੇ ਗਹਿਣੇ ਤੁਹਾਨੂੰ ਮਿਲ ਨਹੀਂ ਸਕਦੇ ਯਾਦ ਰੱਖੋ ਗ੍ਰੋਸਰੀ ਕਰਨੀ ਚਾਹੁੰਦੇ ਹੋ ਤਾਂ ਤੁਹਾਡੇ ਸੇਵੇ ਚ ਇੰਡੀਅਨ ਸਬਜ਼ੀ ਬਾਜ਼ਾਰ ਜੋ ਕਿ ਗੋਰਵੇ ਅਤੇ ਕੰਟਰੀ ਸਾਈਡ ਨੁੱਕਰ ਤੇ 7-24 ਘੰਟੇ ਖੁੱਲਦਾ ਹੈ ਔਰ ਜਰੂਰ ਗ੍ਰੋਸਰੀ ਕਰਨੀ ਹੋਵੇ ਤਾਂ ਰਾਜ ਵੈਸੀ ਕਹਿੰਦੇ ਨੇ ਕਿ ਆਓ ਦੁੱਧ ਦਾਲਾਂ ਮਸਾਲੇ ਬੜੇ ਸਸਤੇ ਨੇ 7-24 ਘੰਟੇ ਖੁੱਲਣ ਵਾਲਾ ਇੰਡੀਅਨ ਸਬਜ਼ੀ ਬਾਜ਼ਾਰ ਜੀ ਹਾਂ ਅਗਲੀ ਕਾਲ ਨੰਬਰ 4 ਕਾਲਰ ਪਲੀਜ਼ ਜੀ ਬਸੀ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਸਰ ਦੇਖੋ ਮੈਂ ਬੈਠਾ ਸਵੇਰ ਦਾ ਸਟੋਰੀ ਥੋੜੀ ਸੁਣਦਾ ਮੈਨੂੰ ਬੜਾ ਦੁੱਖ ਹੋਇਆ ਬੇਟੀ ਦਾ ਦੇਖੋ ਮੇਰੇ ਕੋਲ ਵੀ ਬੜੀ ਚੰਗੀਆਂ ਗੱਲਾਂ ਕਹਿੰਦੀਆਂ ਵੀ ਕੰਪਨੀ ਵਿੱਚ ਇਹਨੂੰ ਜੋਬ ਨਹੀਂ ਕਰਨੀ ਚਾਹੀਦੀ ਕਿਉਂਕਿ ਕੋਈ ਵੀ ਇੱਥੇ ਇਲਜ਼ਾਮ ਲਾ ਸਕਦੇ ਨੇ ਦੂਸਰੇ ਪਾਸੇ ਚੱਲ ਜਾਓ ਜਦੋਂ ਕੋਈ ਇੱਥੇ ਮਾੜਾ ਜਿਹਾ ਹੱਥਾਂ ਵਿੱਚ ਵੇਟ ਮਾਰਦਾ ਹੈ ਤਾਂ ਕਹਿੰਦੇ ਵੀਰੇ ਕਿੰਨੀ ਕੁੱਟ ਪਈ ਇਹਨੇ ਪੁਲਿਸ ਨੂੰ ਐਨ ਬਨਮਨ ਕੋਲ ਕਿਉਂ ਨੀ ਚਾਰਜਰ ਲਵਾਇਆ ਉਸ ਬੰਦੇ ਨੂੰ ਤੁਸੀਂ ਵੀ ਮਿੰਤ ਵਾਲਾ ਕੀਤਾ ਵੀ ਬੇਟਾ ਤਾਂ ਉਹ ਬੰਦੇ ਨੂੰ ਮੂਹਰੇ ਲੈ ਜਾਈਏ ਵੀ ਤੈਨੂੰ ਇਨਸਾਫ ਦਵਾਵਾਂਗੇ ਮੈਨੂੰ ਬੇਟੀ ਦਾ ਇਹ ਨੀ ਪਤਾ ਲੱਗ ਰਿਹਾ ਵੀ ਇਹ ਕਰਦੀ ਕੀ ਆ ਕਿਉਂਕਿ ਇਸ ਕੰਟਰੀਆਂ ਦੇ ਵਿੱਚ ਇਨਸਾਫ ਦੇਖੋ ਥੋੜੀ ਬੜੀ ਸ਼ਾਬਾਸ਼ ਆ ਠੀਕ ਹੈ ਕਿ ਨਹੀਂ ਮੈਂ ਤਾਂ ਇਹ ਕਹਿਣਾ ਵੀ ਤੁਸੀਂ ਜਿੰਨੀ ਸੇਵਾ ਕਰਦੇ ਹੋ ਪਤਾ ਨੀ ਗੁਰੂ ਮਹਾਰਾਜ ਤੁਹਾਨੂੰ ਕਿਹੜਾ ਫਲ ਦੇਣਾ ਹੈਗਾ ਕਿਵੇਂ ਤੁਹਾਨੂੰ ਇਹ ਲੜਨ ਲਾਇਆ ਸਾਡੇ ਪਬਲਿਕ ਦੇ ਪਰ ਜਿਵੇਂ ਹੁਣ ਇਹਨੇ ਦੱਸਿਆ ਵੀ ਮੇਰੇ ਆਪਣੇ ਗੋਡੇ ਮਾਰੇ ਜੇ ਮਾਰੇ ਬਹੁ ਕੀਤਾ ਕਿੰਨਾ ਕੁੱਟਿਆ ਕਹਿੰਦੀ ਮੇਰੇ ਨੀਲ ਪਏ ਨੇ ਪਰ ਇਹਨੇ ਉੱਤੇ ਚਾਰਜ ਕਿਉਂ ਨੀ ਲਵਾਇਆ ਕਿਉਂ ਬੈਕ ਲੈ ਚਾਰਜ ਲਵਾਏ ਚਾਰਜ ਇਹਨੇ ਲਵਾਏ ਆ ਪਰ ਇਸ ਕੰਪਨੀ ਨੇ ਕੀ ਕੀਤਾ ਇਹ ਕਹਿੰਦੀ ਆ ਇਹ ਕਹਿ ਰਹੇ ਨੇ ਦੀਪੀ ਜੀ ਕਿ ਮੈਂ ਤਾਂ ਇੱਕ ਕਰਨ ਪੇਪਰ ਲਿਖਾ ਲਿਆ ਆ ਪੇਪਰ ਤੇ ਪਤਾ ਨੀ ਕੀ ਲਿਖਿਆ ਨੇ ਕੀ ਨਹੀਂ ਪਰ ਮੈਂ ਕਿ ਤੂੰ ਪੇਪਰ ਨਹੀਂ ਲਿਖ ਸਕਦੀ ਕਾਨੂੰਨ ਦੇ ਮੁਤਾਬਕ ਦੀਪੀ ਜੀ ਇਹ ਕਹਿ ਰਹੇ ਨੇ ਤੁਸੀਂ ਅੱਖ ਮਟੱਕਾ ਕਰਕੇ ਮੁੰਡੇ ਨੂੰ ਫਸਾਇਆ ਕੀ ਕਹਿਣਾ ਚਾਹੁੰਦੇ ਹੋ ਮੈਂ ਨਹੀਂ ਕਿਹਾ ਇਹ ਬਹੁਤ ਇਹਨਾਂ ਦੀ ਆਵਾਜ਼ ਤੋਂ ਲੱਗਦਾ ਕਿ ਬਹੁਤ ਬਜ਼ੁਰਗ ਨੇ ਬਹੁਤ ਰਿਸਪੈਕਟ ਆ ਤੇ ਅੱਖ ਮਟੱਕਾ ਆਪਾਂ ਕਹਿ ਸਕਦੇ ਹਾਂ ਕਿਉਂਕਿ ਜਦੋਂ ਆਪਾਂ ਆਪਣੀ ਉਮਰ ਚੋਂ ਲੰਘ ਚੁੱਕੇ ਹੁੰਨੇ ਆ ਤੇ ਆਪਾਂ ਵੀ ਅੱਖ ਮਟੱਕਾ ਬਹੁਤ ਕੀਤਾ ਹੁੰਦਾ ਵਾ ਪਰ ਗੱਲ ਵੱਖਰੀ ਆ ਵੀ ਆਪਣੇ ਬਾਰੇ ਕੋਈ ਕਹਿਣ ਵਾਲਾ ਨਹੀਂ ਹੁੰਦਾ ਹਨਾ ਉਂਗਲ ਚੁੱਕਣ ਨੂੰ ਜਦੋਂ ਆਪਾਂ ਕਿਸੇ ਦੇ ਉੱਤੇ ਇੱਕ ਉਂਗਲ ਚੱਕਦੇ ਆ ਨਾ ਨੋਟਿਸ ਕਰਨਾ ਚਾਹੀਦਾ ਚਾਰ ਉਂਗਲਾਂ ਤੁਹਾਡੇ ਵੱਲ ਵੀ ਹੁੰਦੀਆਂ ਕਹਤੀ ਗੱਲ ਕਰੋਗੇ ਬੰਦਾ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਕਿੰਨਾ ਬੈਡ ਬੰਦਾ ਦੂਜੀ ਗੱਲ ਮੈਂ ਇਹ ਕਹੂੰਗੀ ਕਿ ਸਭ ਆਪਦੀ ਆਪਦੀ ਸੋਚ ਦੇ ਮਾਲਕ ਆ ਮੈਂ ਜੇ ਮੈਂ ਕੋਈ ਇਹੋ ਜਿਹਾ ਅੱਖ ਮਟੱਕਾ ਹੀ ਕਰਨਾ ਹੁੰਦਾ ਤਾਂ ਮੈਂ 3 ਸਾਲ ਖੇ ਨਹੀਂ ਸੀ ਖਾਣੀ ਉਹਦੇ ਨਾਲ ਜੇ ਆਪਾਂ ਪੰਜਾਬੀ ਜਿੱਦਾਂ ਤੁਸੀਂ ਕਹਿੰਦੇ ਆ ਤੇ ਮੈਂ ਉਹਦੇ ਤੋਂ ਪਹਿਲਾਂ ਹੀ ਅੱਖ ਮਟੱਕਾ ਕਰਕੇ ਸਭ ਕੁਝ ਕਰਕੇ ਬੈਠ ਜਾਣਾ ਸੀਗਾ ਜੇ ਇਹਨਾਂ ਦੀ ਕੁੜੀ ਜੇ ਇਹਨਾਂ ਦੀ ਕੁੜੀ ਨੂੰ ਬੱਚੇ ਮਾਂ ਬਾਪ ਸੰਭਾਲਦੇ ਨੇ ਤੇ ਬੰਦਾ ਘਰ ਚ ਆ ਗਿਆ ਤੇ ਮਾਂ ਬਾਪ ਕਿੱਥੇ ਸੀ ਉਸ ਵੇਲੇ ਕੁੜੀ ਕੱਲੀ ਸੀ ਉਂਗਲ ਚੱਕਦੇ ਆ ਨਾ ਉਦੋਂ ਆਪਾਂ ਨੂੰ ਬਹੁਤ ਕਮਾਲ ਦੀ ਗੱਲ ਲੱਗਦੀ ਆ
ਜਦੋਂ ਆਪਣੇ ਆਪ ਦੇ ਘਰ ਦੀ ਨੂੰ ਕੋਈ ਮਾਲ ਕਹਿੰਦਾ ਵਾ ਨਾ ਤੇ ਜਾਂ ਉਹ ਕਿਤੇ ਚਲੀ ਜਾਂਦੀ ਆ ਉਦੋਂ ਆਪਾਂ ਕਹਿੰਦੇ ਹਾਂ ਨਹੀਂ ਨਹੀਂ ਉਹ ਤਾਂ ਪੜ੍ਹਨ ਗਈ ਸੀ ਉਹ ਤਾਂ ਲਾਇਬ੍ਰੇਰੀ ਗਈ ਸੀ ਨਾਲੇ ਕਿ ਆਪਦੀਆਂ ਖੁਦ ਦੀਆਂ ਤੁਹਾਡੀਆਂ ਕਹਿਣਾ ਤਾਂ ਮੈਂ ਨਹੀਂ ਚਾਹੂੰਗੀ ਤੁਹਾਡੇ ਵਰਗਿਆਂ ਲਈ ਸਪੈਸ਼ਲੀ ਆ ਜੇ ਤੁਸੀਂ ਕਿਸੇ ਦੇ ਵੱਲ ਉਂਗਲ ਚੱਕ ਰਹੇ ਆ ਉਹਨਾਂ ਚਲੋ ਮੈਂ ਤੁਹਾਡੇ ਬਾਰੇ ਕਹਿਣਾ ਹੀ ਨਹੀਂ ਅੰਕਲ ਜੀ ਥੈਂਕ ਯੂ ਸੋ ਮੱਚ ਤੁਹਾਡੇ ਵਿਚਾਰਾਂ ਦੇ ਵਾਸਤੇ ਕਿਉਂਕਿ ਜਿੰਨੀ ਕੁ ਬੰਦੇ ਦੀ ਸੋਚ ਹੁੰਦੀ ਆ ਉਹ ਓਨੇ ਕੁ ਘੋੜੇ ਭਜਾ ਸਕਦਾ ਆ ਸੁਣ ਲਓ ਅੰਕਲ ਜੀ ਸੁਣ ਲਿਆ ਜੀ ਸੁਣੇ ਬਸ ਸੁਣ ਸਾਰੀ ਗੱਲ ਸੁਣ ਲਈ ਸੜ ਕੇ ਕੰਨਾਂ ਚ ਪਾ ਦੋਨੇ ਅੱਜ ਚਾਹ ਪਾਣੀ ਪਿਆਉਂਗੀ ਟਿਮ ਹੋਟਲ ਤੇ ਬਿਠਾ ਕੇ ਫੇਰ ਮੈਂ ਤੁਹਾਨੂੰ ਪੁੱਛੂਗੀ ਵੀ ਦੱਸੋ ਕਿੱਥੇ ਮੈਂ ਗਲਤ ਹਾਂ ਜਦਕਿ ਮੇਰੇ ਘਰ ਦੇ ਵਿੱਚ ਕੈਮਰੇ ਲੱਗੇ ਹੋਏ ਸੀ ਮੇਰੇ ਜਿੱਥੇ ਮੈਂ ਰਹਿੰਦੀ ਆ ਉੱਥੇ ਕੈਮਰੇ ਲੱਗੇ ਹੋਏ ਆ ਤੇ ਮੈਂ ਰਹੀ ਗੱਲ ਅੱਖ ਮਟੱਕਾ ਕਰਨ ਦੀ ਅੱਖ ਮਟੱਕਾ ਕਰਨਾ ਹੁੰਦਾ ਤਾਂ ਮੈਂ ਅੱਖ ਮਟੱਕਾ ਕਰਕੇ ਪਹਿਲਾਂ ਹੀ ਸੈਟਲ ਹੋ ਜਾਣਾ ਸੀਗਾ ਮੈਂ ਕਿਸੇ ਦੇ ਨਾਲ 3 ਸਾਲ ਇੱਧਰ ਉੱਧਰ ਨਹੀਂ ਗੱਲਾਂ ਦੇ ਵਿੱਚ ਆਉਣਾ ਸੀਗਾ ਤੇ ਅੱਖ ਮਟੱਕਾ ਇੱਕ ਗੱਲ ਮੈਂ ਹੋਰ ਕਹੂੰਗੀ ਤੁਸੀਂ ਵੀ ਕਿਸੇ ਦੇ ਨਾਲ ਕੀਤਾ ਹੋਊਗਾ ਬਟ ਹੁਣ ਤੁਹਾਡੀ ਉਮਰ ਹੋ ਗਈ ਹੁਣ ਤੁਹਾਨੂੰ ਅੱਖ ਮਟੱਕਾ ਬਸ ਇੱਦਾਂ ਜਿਹਾ ਹੀ ਲੱਗਦਾ ਜੀ ਉਹਨੂੰ ਬਸ ਮੈਂ ਇਹੀ ਕਹੂੰਗੀ ਥੈਂਕ ਯੂ ਜੀ ਤੁਸੀਂ ਅੰਕਲ ਅੱਖ ਮਟੱਕਾ ਕਰਦੇ ਰਹੇ ਹੋ ਬਸ ਸਭ ਘੱਟ ਕਿਹੜਾ ਅੱਜ ਕੱਲ੍ਹ ਅੱਜਕੱਲ ਦੀ ਗੱਲ ਨਹੀਂ ਕਰਦੇ ਮੈਂ ਤੁਹਾਡੀ ਗੱਲ ਕਰ ਰਿਹਾ ਕੁੜੀਆਂ ਘਰ ਚ ਰੱਖ ਕੇ ਉਹ ਵਰਤੋਂ ਦੁਰਵਰਤੋਂ ਕਰਕੇ ਛੱਡਦਾ ਕੋਈ ਨੀ ਅੱਖ ਮਟਕਿਆ ਹੁੰਦਾ ਸੀ ਉਹਨੇ ਕਮਟਾ ਹੁੰਦਾ ਸੀ ਕਿਸੇ ਬੱਸ ਚੜ੍ਹਨ ਲੱਗੀ ਨਾ ਜਾਂ ਹੋਰ ਏਦਾਂ ਬਸ ਇੰਨਾ ਹੀ ਸੀ ਬੰਦੇ ਸ਼ਰੀਫ ਹੁੰਦੇ ਸੀ ਚੱਲ ਕੋਈ ਗੱਲ ਨੀ ਬਸ ਚੜ੍ਹ ਅੱਖ ਮਾਰਤੀ ਕੀ ਹੋ ਗਿਆ ਮੌਕੇ ਚਲੇ ਗਈ ਮੈਂ ਉੱਥੇ ਚਲੇ ਗਿਆ ਕਿਉਂਕਿ ਉਸ ਜਮਾਨੇ ਦੇ ਵਿੱਚ ਕੋਈ ਬੁੜੀ ਕੋਈ ਕੁੜੀ ਅੱਗੇ ਆ ਕੇ ਦੱਸਦੀ ਨੀ ਸੀਗੀ ਕਿ ਮੈਂ ਕਿਸੇ ਟਾਈਮ ਦੇ ਵਿੱਚ ਏਦਾਂ ਅੱਜ ਕੱਲ ਬੁੜੀਆਂ ਦੱਸਣ ਲੱਗ ਗਈਆਂ ਤਾਂ ਤੁਹਾਨੂੰ ਤੁਹਾਡੀ ਈਗੋ ਨੂੰ ਹਰਟ ਹੋਣ ਲੱਗ ਗਿਆ ਪੁਰਾਣੇ ਜਮਾਨੇ ਬਦਲ ਗਿਆ ਜੀ ਹੁਣ ਹਾਂਜੀ ਜਮਾਨਾ ਬਦਲ ਗਿਆ ਜਮਾਨੇ ਦੇ ਨਾਲ ਚੱਲਣਾ ਚਾਹੀਦਾ ਅੰਕਲ ਹਾਂ ਅੰਕਲ ਜੀ ਤੁਹਾਨੂੰ ਮਤਲਬ ਹੁਣ ਅੱਜ ਸਾਨੂੰ ਰੋਟੀ ਨਹੀਂ ਖਾਣੀ ਚਾਹੀਦੀ ਅਗਲੀ ਕਾਲ ਹੋਰ ਕਾਲ ਪਲੀਜ਼ ਹਾਂਜੀ ਨੰਬਰ 3 ਕਾਲਰ ਲਾਈਨ ਤੇ ਤੁਸੀਂ ਹਾਂਜੀ ਸਤਿ ਸ੍ਰੀ ਅਕਾਲ ਬਾਸੀ ਅੰਕਲ ਜੀ ਬੇਟਾ ਕੀ ਹੈ ਇਹਨੂੰ ਸਫਾਈ ਦੇਣ ਦੀ ਕਿਸੇ ਨੂੰ ਲੋੜ ਨਹੀਂ ਹੈਗੀ ਕਿ ਇਹ ਜਦੋਂ ਡਿਵੋਰਸ ਹੋ ਜਾਂਦੇ ਆ ਨਾ ਇਹ ਜਿਹੜੇ ਬੰਦੇ ਹੁੰਦੇ ਆ ਵਿਆਹੇ ਹੁੰਦੇ ਇਹ ਬਾਹਰ ਕਿਸੇ ਨੂੰ ਦੱਸਦੇ ਹੀ ਨਹੀਂ ਹੈਗੇ ਇਹਨਾਂ ਨੂੰ ਇਹ ਹੁੰਦਾ ਹੈ ਕੁੜੀਆਂ ਦਾ ਫਾਇਦਾ ਚੱਕ ਲਓ ਕੋਈ ਗੱਲ ਨਹੀਂ ਕਿਹੜਾ ਕਿਸੇ ਨੂੰ ਪਤਾ ਲੱਗਣਾ ਇਹਨਾਂ ਨੇ ਕਿਹੜਾ ਸਾਡੇ ਘਰ ਆਉਣਾ ਆ ਇਹ ਜਿਹੜੇ ਅੰਕਲ ਵੀ ਕਹਿ ਗਏ ਅੱਖ ਮਟੱਕਾ ਇਹਨਾਂ ਨੇ ਪਤਾ ਨੀ ਘਰ ਚ ਧੀਆਂ ਨੀ ਹੈਗੀਆਂ ਕਿਹੋ ਜਿਹੀ ਸੋਚ ਰੱਖਦੇ ਆ ਇਹ ਜਿੰਨੀ ਕੁ ਸੋਚ ਆ ਉਨੀ ਕੀ ਗੱਲ ਕਰਨੀ ਇਹਨਾਂ ਨੇ ਬੰਦੇ ਦੀ ਮਜਬੂਰੀ ਕੀ ਹੁੰਦੀ ਆ ਇਹ ਤਾਂ ਸਿਰਫ ਜਿਹੜੇ ਡਿਵੋਰਸ ਹੋਏ ਹੁੰਦੇ ਬੱਚੇ ਵਾਲੀਆਂ ਹੁੰਦੀਆਂ ਉਹਨਾਂ ਨੂੰ ਇਹ ਯੂਜ਼ ਕਰਨਾ ਹੁੰਦਾ ਇਹਨਾਂ ਨੇ ਕਰਕੇ ਬਾਅਦ ਦੇ ਵਿੱਚ ਫਿਰ ਵਾਪਸ ਇਹ ਆਪਣੀ ਫੈਮਿਲੀ 'ਚ ਤੇ ਜਿਹੜੀਆਂ ਡਿਵੋਰਸ ਹੋਈਆਂ ਹੁੰਦੀਆਂ ਉਹਨਾਂ ਨੂੰ ਇਹ ਲੱਗਦਾ ਕਿ ਹਾਂ ਇਹ ਮਰਨ ਚਾਹੇ ਜੀਣ ਸਾਡਾ ਕੋਈ ਨਹੀਂ ਲੈਣਾ ਦੇਣਾ ਅਸੀਂ ਤਾਂ ਫਿਰ ਆਪਣੇ ਘਰ ਪਰਿਵਾਰ ਦੇ ਵਿੱਚ ਵਾਪਸ ਆ ਗਏ ਹਾਂ ਇਹ ਸਿੰਗਲ ਮੁੰਡੇ ਵੀ ਕਈ ਇੱਧਰ ਹੈਗੇ ਆ ਉਹਨਾਂ ਨੂੰ ਇਹ ਹੁੰਦਾ ਆ ਜਿਹੜੇ ਬੱਚੇ ਵਾਲੀਆਂ ਡਿਵੋਰਸ ਹੋਇਆ ਆ ਉਹਨਾਂ ਨੂੰ ਯੂਜ਼ ਕਰ ਲਓ ਜਦੋਂ ਵਿਆਹ ਕਰਨ ਦੀ ਵਾਰੀ ਆਉਂਦੀ ਆ ਫਿਰ ਕਹਿੰਦੇ ਆ ਸਾਡੇ ਘਰ ਦੇ ਨਹੀਂ ਮੰਨਦੇ ਤੁਹਾਡੇ ਬੱਚੇ ਆ ਇਹ ਸਭ ਸੋਚ ਕੇ ਕਰਨਾ ਚਾਹੀਦਾ ਹੈ ਮੈਂ ਤਾਂ ਕਹਿੰਦੀ ਜਿਹਨਾਂ ਡਿਵੋਰਸ ਹੋ ਗਏ ਬੱਚੇ ਹੋ ਗਏ ਉਹਨਾਂ ਨੂੰ ਕਿਸੇ ਮੁੰਡੇ ਬੰਦੇ ਦੇ ਭਰੋਸਾ ਕਰਨਾ ਹੀ ਨਹੀਂ ਚਾਹੀਦਾ ਕਿਉਂਕਿ ਇਹ ਸਾਰੇ ਮੋਸਟਲੀ ਜ਼ਿਆਦਾਤਰ ਯੂਜ਼ ਹੀ ਕਰਦੇ ਆ ਥੈਂਕ ਯੂ ਕਾਲਰਸ ਅਗਲੀ ਕਾਲ ਪਲੀਜ਼ ਨੰਬਰ 4 ਕਾਲਰ ਪਲੀਜ਼ ਨੰਬਰ 4 ਕਾਲਰ ਲੋਕਾਂ ਨੂੰ ਦੱਸਣਾ ਚਾਹੁੰਦੀ ਹੈ ਕਿ ਇਹਦੇ ਨਾਲ ਜੋ ਹੋਇਆ ਮੁੜ ਕੇ ਕਿਸੇ ਹੋਰ ਨਾਲ ਨਾ ਹੋਵੇ ਔਰ ਮਿਹਨਤ ਕਰਨ ਵਾਲੀ ਬੜੀ ਇਮਾਨਦਾਰ ਲੜਕੀ ਆ ਇਹਦਾ ਨਾਮ ਅਸੀਂ ਫੇਕ ਰੱਖਿਆ ਦੀਪੀ ਔਰ ਪੁਲਿਸ ਦੇ ਕੋਲ ਕੇਸ ਹੈ ਔਰ ਦੀਪੀ ਜੀ ਸਾਡੀ ਮੇਰੀ ਸਲਾਹ ਪਰਸਨਲ ਤੌਰ ਤੇ ਇਹ ਆ ਕਿ ਤੁਸੀਂ ਪੁਲਿਸ ਨੂੰ ਅੱਜ ਇਨਫੋਰਮ ਕਰੋ ਕਿ ਤੁਹਾਡੇ ਕੋਲੋਂ ਕਿਸੇ ਡਾਕੂਮੈਂਟ ਦੀ ਡਿਮਾਂਡ ਕੀਤੀ ਗਈ ਹੈ ਜਾਂ ਤੁਸੀਂ ਡਾਕੂਮੈਂਟ ਦੇ ਤਾਂ ਸਾਈਨ ਕਰਕੇ ਜਾਂ ਲੈ ਦੇਣਾ ਆ ਤਾਂ ਪੁਲਿਸ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਕੋਈ ਐਸੀ ਵੱਡੀ ਗਲਤੀ ਨਾ ਕਰ ਲਿਓ ਕਾਨੂੰਨ ਜਿਹੜਾ ਆ ਤੁਸੀਂ ਉਸ ਨੂੰ ਫੋਲੋ ਕਰੋ ਅਤੇ ਕਾਨੂੰਨ ਦੀ ਉਲੰਘਣਾ ਨਹੀਂ ਕਰਨਾ ਮੇਰੀ ਇੱਕੋ ਇੱਕ ਤੁਹਾਨੂੰ ਬੇਨਤੀ ਹੈ ਜ਼ਿੰਦਗੀ ਵਿੱਚ ਸਜ਼ਾ ਜਿਹੜੀ ਆ ਉਹ ਜੱਜ ਸਾਹਿਬ ਨੇ ਸੁਣਾਉਣੀ ਆ ਜਿਹੜਾ ਕੰਮ ਗਲਤ ਕਰੂਗਾ ਕਾਨੂੰਨ ਜਿਹੜਾ ਆ ਉਹ ਆਗਿਆ ਨਹੀਂ ਦੇਵੇਗਾ ਕਿਸੇ ਨੂੰ ਗਲਤ ਕੰਮ ਲਈ ਤੁਸੀਂ ਕਿਸੇ ਵੀ ਔਰਤ ਨੂੰ ਕਿਸੇ ਵੀ ਮਰਦ ਨੂੰ ਕਿਸੇ ਵਿਅਕਤੀ ਨੂੰ ਕੁੱਟ ਨਹੀਂ ਸਕਦੇ ਮਾਰ ਨਹੀਂ ਸਕਦੇ ਧਮਕਾ ਨਹੀਂ ਸਕਦੇ ਪਰ ਤੁਹਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਜਿਹੜਾ ਕਿ ਹੋਣਾ ਨਹੀਂ ਚਾਹੀਦਾ ਸਪੈਸ਼ਲੀ ਤੁਸੀਂ ਇੱਕ ਬੱਚੇ ਦੀ ਮਾਂ ਹੋ ਔਰ ਤੁਸੀਂ ਸਖਤ ਮਿਹਨਤ ਕਰਨ ਵਾਲੇ ਹੋ ਹਾਂਜੀ ਤਰਵਿੰਦਰ ਲਾਈਨ ਤੇ ਕੀ ਕਹਿਣਾ ਚਾਹੁੰਦੇ ਹੋ ਹੈਲੋ ਜੀ ਤਰਵਿੰਦਰ ਬੋਲੋ ਜੀ
ਹਾਂਜੀ ਤਰਵਿੰਦਰ ਜੀ ਬੋਲੋ ਗੱਲ ਕਰੋ ਸਿਰ ਸਾਹਿਬ ਜਦ ਤੁਸੀਂ ਲਾਈਨ ਤੇ ਲਿਆਉਂਦੇ ਹੋ ਦੱਸਿਆ ਕਰੋ ਲਾਈਨ ਤੇ ਆ ਇਹਨਾਂ ਦਾ ਟਾਈਮ ਜਿਹੜਾ ਵੇਸਟ ਹੋ ਰਿਹਾ ਬਸ ਬੋਲ ਭੈਣ ਜੀ ਰਹੇ ਸੀਗੇ ਪਰ ਮੈਨੂੰ ਲੱਗਦਾ ਨੰਬਰ ਭਾਜੀ ਦੇ ਉਹਨਾਂ ਦੇ ਘਰ ਵਾਲੇ ਦੇ ਨਾਂ ਤੇ ਹੋਣਾ ਤਲਵਿੰਦਰ ਸਿੰਘ ਸੀਗਾ ਪਰ ਆਵਾਜ਼ ਤਾਂ ਲੜਕੀ ਦੀ ਸੀਗੀ ਉਹ ਤਾਂ ਕਰਕੇ ਮੈਨੂੰ ਲੱਗਦਾ ਕਨਫਿਊਜ਼ ਹੋ ਗਈ ਗੁੱਡੀ ਮੈਂ ਤਲਵਿੰਦਰ ਜੀ ਕਿਹਾ ਕਿ ਉਹਨਾਂ ਨੂੰ ਦੱਸਿਆ ਕਿ ਤੁਸੀਂ ਲਾਈਨ ਤੇ ਘਰ ਵਾਲਾ ਹੋਣਾ ਜਾਂ ਕੋਈ ਸੱਸ ਸਹੁਰੇ ਦੇ ਨਾਂ ਤੇ ਨੰਬਰ ਹੋਣਾ ਐਨੀਵੇਜ਼ ਮੈਂ ਦੁਬਾਰੇ ਕੋਈ ਨਹੀਂ ਉਹਨਾਂ ਦੀ ਕਾਲ ਉਹ ਤਾਂ ਚੱਕ ਲਾਂਗੇ ਜੀ ਸੋ ਇੰਡੀਅਨ ਸਬਜ਼ੀ ਬਾਜ਼ਾਰ ਤੇ ਅਸੀਂ ਪਲਵਿੰਦਰ ਨਾਲ ਜੁੜ ਚੁੱਕੇ ਜੀ ਮੇਰੇ ਪਾਸ ਸਰ 2 ਮਿੰਟ ਦਾ ਸਮਾਂ ਆ ਔਰ 2 ਮਿੰਟ ਦੇ ਵਿੱਚ ਵਿੱਚ ਸਾਡੀ ਭੈਣ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਹਰ ਘਰ ਦੇ ਵਿੱਚ ਸਾਡੀਆਂ ਭੈਣਾਂ ਪਰ ਉਹਨਾਂ ਨੂੰ ਸੌ ਰਹੀਆਂ ਨੇ ਤੇ ਇਹ ਲੜਕੀ ਵੀ ਕਿਸੇ ਦੀ ਭੈਣ ਹੈ ਧੀ ਹੈ ਭਤੀਜੀ ਹੈ ਭੂਆ ਕੁਛ ਵੀ ਹੈ ਲੜਕੀ ਹੈ ਲੜਕੀ ਇਹ ਲੜਕੀ ਨਾਲ ਜੋ ਹੋਇਆ ਬੜਾ ਧੋਖਾ ਹੋਇਆ ਮਿਹਨਤ ਕਰਨ ਲੜਕੀ ਹੈ ਹੁਣ ਪ੍ਰੋਬਲਮ ਕੀ ਹੈ ਸਾਡੇ ਸਮਾਜ ਦੇ ਵਿੱਚ ਮੈਨੂੰ ਤੁਸੀਂ ਵੀ ਦੱਸੋ ਮੈਨੂੰ 40 ਸਾਲ ਇਸ 13 ਅਪ੍ਰੈਲ ਨੂੰ 41 ਸਾਲ ਹੋ ਜਾਣੇ ਆ ਲੇਡੀਜ਼ ਹਰ ਇੱਕ ਲੇਡੀ ਘਰ ਇਸ ਵੇਲੇ ਵਾਚ ਕਰ ਰਹੀ ਮੈਨੂੰ ਤੁਸੀਂ ਇੱਕ ਵੀ ਲੇਡੀ ਕਾਲ ਨਹੀਂ ਕਰ ਸਕਦੀ ਇਸ ਧੀ ਨੂੰ ਕਿਸੇ ਬਗਾਨੀ ਧੀ ਨੂੰ ਹੌਸਲਾ ਦੇ ਸਕਦੀ ਕਿ ਬੇਟਾ ਘਬਰਾਉਣਾ ਨਹੀਂ ਆ ਕਾਨੂੰਨ ਇਸ ਦੇਸ਼ ਦਾ ਸਾਰਾ ਇੱਕੋ ਜਿਹਾ ਆ ਔਰ ਕਾਨੂੰਨ ਤੇਰੀ ਮਦਦ ਕਰੇਗਾ ਇੰਨੀ ਵੀ ਗੱਲ ਨਹੀਂ ਸਾਡੀਆਂ ਲੇਡੀਜ਼ ਕਹਿਣ ਨੂੰ ਤਿਆਰ ਅਗਰ ਜੇ ਕੋਈ ਕੰਮ ਹੋਵੇ ਜਲੇਬੀਆਂ ਫ੍ਰੀ ਹੈ ਲੱਡੂ ਫ੍ਰੀ ਹੈ ਤਾਂ ਫਟਾਫਟ ਫੋਨ ਕਰਨਗੀਆਂ ਔਰਤਾਂ ਮੈਨੂੰ ਇਸ ਚੀਜ਼ ਦੀ ਸ਼ਰਮ ਆ ਰਹੀ ਆ ਕਿ ਜਦੋਂ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਕਾਲ ਕਰੋ ਔਰ ਔਰਤ ਔਰਤ ਦੀ ਵੈਰੀ ਇਹ ਸੱਚ ਸਾਬਤ ਕੀਤਾ ਆ ਕਿ ਔਰਤ ਜੇ ਕੋਈ ਦੁਖੀ ਆ ਤਾਂ ਸਾਡੀਆਂ ਦੂਜੀਆਂ ਔਰਤ ਕਹਿੰਦੇ ਸਾਨੂੰ ਕੀ ਸੋ ਇਹ ਅੱਜ ਕਿਸੇ ਦੇ ਘਰ ਮਦਦ ਕਰੂਗਾ ਤੇ ਇਹਦੀ ਕਾਮਯਾਬੀ ਆਊਗੀ ਕੋਈ ਵੀ ਡਾਕੂਮੈਂਟ ਨਾ ਉਹਨਾਂ ਨੂੰ ਦੇਵੇ ਉਹ ਬੜੇ ਸ਼ੈਤਾਨ ਚੁਸਤ ਦੁਨੀਆ ਆ ਅੱਜ ਕੱਲ ਭੋਲੇ ਭਕਾਲੇ ਦਾ ਇੱਕ ਕਨੇਡਾ ਸਮਾਂ ਨਹੀਂ ਇਹਦੀ ਹੈਲਪ ਕਰੂਗਾ ਪਰਮਾਤਮਾ ਵੀ ਕਰੂਗਾ ਤੇ ਇਹਦੀ ਕਾਨੂੰਨ ਵੀ ਕਰੂਗਾ ਤੇ ਤੁਸੀਂ ਵੀ ਸਾਰਿਆਂ ਦੀ ਹੈਲਪ ਕਰਦੇ ਹੋ ਬੇਟਾ ਤੁਸੀਂ ਵੀ ਦਵਾਸੀ ਜੀ ਇਸ ਬੱਚੀ ਨੂੰ ਜਿੰਨਾ ਵੀ ਹੋ ਸਕਦਾ ਸਹਾਰਾ ਸਾਜਿਓ ਤੇ ਇਹਨੂੰ ਇਹੀ ਸਾਡੀ ਪ੍ਰਾਰਥਨਾ ਦੀ ਕਾਮਯਾਬੀ ਹੋਊਗੀ ਮਿਹਰਬਾਨ ਜੀ ਅਗਲੀ ਕਾਲ ਪਲੀਜ਼ ਮਿਹਰਬਾਨ ਬਹੁਤ ਸ਼ੁਕਰੀਆ ਆ ਨੰਬਰ 4 ਕਾਲ ਲਾਈਨ ਤੇ ਸੋ ਸਰ ਪਲੀਜ਼ ਵਾਚ ਹਾਂਜੀ ਸਤਿ ਸ੍ਰੀ ਅਕਾਲ ਭਾਜੀ ਜੀ ਭੈਣ ਜੀ ਤੁਸੀਂ ਇੱਕ ਭੈਣ ਜੀ ਹੋ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਭੈਣ ਜੀ ਜਸ ਇੱਕ ਕੁੜੀ ਨੂੰ ਇਹ ਸਿਸਟਮ ਦੀ ਸ਼ਿਕਾਰ ਹੈ ਆਪਣੇ ਲੋਕਾਂ ਦੇ ਵਿੱਚ ਇਹ ਆਮ ਹੀ ਏਦਾਂ ਚੱਲਦਾ ਵਾ ਮੈਂ ਵੀ ਇੱਕ ਕੁੜੀ ਆ ਮਾਂ ਵੀ ਆ ਇੱਕ 23 ਸਾਲ ਦੀ ਬੱਚੇ ਦੀ ਔਰ ਮੈਂ ਭੈਣ ਵੀ ਸਾਰਾ ਕੁਝ ਸਾਰੇ ਰਿਸ਼ਤੇ ਨਿਭਾਏ ਆ ਔਰ ਮੈਂ ਇੱਥੇ ਵੀ ਵਧੀਆ ਕੰਮ ਕਰਦੀ ਆ ਮਾਲ ਸੁਨਰ ਸੰਦਾ ਬਟ ਆਈ ਜਸਟ ਵਿਲ ਟੈਲ ਹਰ ਜਸਟ ਸਟੇ ਸਟਰੋਂਗ ਸੋਸ਼ਲ ਵਰਕਰ ਨਾਲ ਕਰੋ ਆਪਣਾ ਕੰਟੈਕਟ ਸੋਸ਼ਲ ਏਜੰਸੀਆਂ ਨਾਲ ਕਰੋ ਐਂਡ ਕਾਨੂੰਨ ਦੀ ਮਦਦ ਤੇ ਉਹ ਲੈ ਹੀ ਰਹੀ ਹੈ ਪਰ ਆਪਣੇ ਆਪ ਨੂੰ ਇੰਨਾ ਉੱਪਰ ਚੁੱਕੋ ਕਿ ਤੈਨੂੰ ਕੋਈ ਅੱਗੇ ਤੋਂ ਪੁੱਛੇ ਤੇਰੀ ਰਾਏ ਨਾ ਕਿ ਤੈਨੂੰ ਕੋਈ ਇਸ ਤਰ੍ਹਾਂ ਬੇਇੱਜ਼ਤ ਕਰੇ ਆਪਣੇ ਆਪ ਨੂੰ ਇੰਨਾ ਸਟਰੋਂਗ ਕਰ ਮੈਂ ਤੇ ਇਹੀ ਕਵਾਂਗੀ ਆਪਣੀ ਐਜੂਕੇਸ਼ਨ ਨੂੰ ਹੋਰ ਕਰ ਕਿਸੇ ਤਰ੍ਹਾਂ ਦੀ ਵੀ ਮਦਦ ਆ ਆਪਣੇ ਕੋਲ ਇੰਨੀਆਂ ਏਜੰਸੀਆਂ ਇੰਨੀ ਘਬਰਾਉਣ ਦੀ ਲੋੜ ਹੀ ਕੋਈ ਨਹੀਂ ਆ ਤੈਨੂੰ ਮਿਹਰਬਾਨ ਜੀ ਬਹੁਤ ਸ਼ੁਕਰੀਆ ਲਾਸਟ ਕਾਲ ਆਫ ਦਿ ਸ਼ੋ ਨੰਬਰ 3 ਕਾਲਰ ਅਮਨ ਪ੍ਰੀਤ ਲਾਈਨ ਤੇ ਹੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਮੈਂ ਡੀਪੀ ਸਾਡੀ ਛੋਟੀ ਸਿਸਟਰ ਇਹਨੂੰ ਕਹਿੰਦੀ ਆ ਵੀ ਤੂੰ ਦੇਖੋ ਪਹਿਲਾਂ ਵੀ ਵਿਆਹ ਭੋਲ ਪੁਣੇ ਚ ਕਰਾ ਲਿਆ ਮਾੜਾ ਮੋਟਾ ਉਹ ਮੁੰਡੇ ਨੂੰ ਦੇਖਿਆ ਹੋਊਗਾ ਫਿਰ ਉਹ ਖਰਾਬ ਹੋਇਆ ਤਾਂ ਤੇ ਕਿੰਨੇ ਦੁਖੀ ਹੋਏ ਮਾਂ ਪੇ ਕਿੰਨੇ ਉਸ ਵੇਲੇ ਦੁਖੀ ਹੁੰਦੇ ਜਿਹੜੇ ਆਪਣੀ ਧੀ ਮੋਹਰੇ ਏਦਾਂ ਹੁੰਦੀ ਆ ਫਿਰ ਉਹ ਇੰਨਾ ਬੁੱਢਾ ਉਹਨੇ ਤਾਂ ਆਪਣੇ ਜਾਲ ਚ ਫਸਾ ਲਿਆ ਬਾਅਦ ਚ ਕੁੱਟ ਤਾਂ ਕੋਈ ਆਪਣੇ ਰੀਅਲ ਆਦਮੀ ਤੋਂ ਨੀ ਖਾਂਦਾ ਤੂੰ ਕਹਾ ਤੇ ਉਹ ਤਾਂ ਕੁੱਟ ਖਾਧੀ ਤੂੰ ਤੇਰੇ ਹੱਥ ਇਹਨੇ ਚ ਮਾਰਦੀ ਉਹਦੇ ਕਵਾੜਾ ਸਿਰ ਚ ਨਹੀਂ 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 ਇਸ ਤਰ੍ਹਾਂ ਨੀ ਤੁਸੀਂ ਮਾਰ ਨੀ ਸਕਦੇ ਕਿਸੇ ਦੇ ਨਹੀਂ ਜਦ ਵੀਰ ਜੀ ਉਹ ਮਾਰਦਾ ਇੱਕ ਇਹਨੂੰ ਬੇਚਾਰੀ ਦੇ ਕਾਹਦੇ ਕੁੱਟ ਖਾਧੀ ਹੁਣ ਆਪਣੇ ਇਹਦੀ ਬੱਚੀ ਇਹਨੂੰ ਰੋਈ ਉਹਨੂੰ ਦੇਖਦੀ ਹੋਊਗੀ ਉਹਦੇ ਮਨ ਤੇ ਕੀ ਬੀਤਦੇ ਹੋਊਗੀ ਮਾਂ ਪੇ ਕਹਿ ਨੀ ਸਕਦੇ ਉਹਨਾਂ ਦਾ ਢਿੱਡ ਪੁੱਛਿਆ ਜਾਣਗੇ ਕਿੰਨੇ ਰਿਸ਼ਤੇ ਇਹਦੇ ਨਾਲ ਦੁਖੀ ਹੋਏ ਇਹਦੇ ਹਨਾ ਦੁਬਾਰਾ ਜੀ ਜਾ ਕੇ ਮੁਸ਼ਕਿਲ ਹੋਏ ਆ ਪਹਿਲਾਂ ਤਾਂ ਜੋ ਭੁੱਲ ਗਿਆ ਹਨਾ ਇਹਨੂੰ ਹੁਣ ਆਪ ਹੌਸਲਾ ਕਰਨਾ ਚਾਹੀਦਾ ਹੈ ਸਟਰੋਂਗ ਹੋਵੇ ਹੁਣ ਸਾਨੂੰ ਤਾਂ ਪਤਾ ਨੀ ਕਿੱਥੇ ਬੰਦਾ ਭੈਣ ਜਾ ਕੇ ਜੱਫੀ ਪਾ ਕੇ ਪਿਆਰ ਕਰੇ ਬਈ ਤੂੰ ਕੋਈ ਨਾ ਅਸੀਂ ਤੇਰੇ ਨਾਲ ਵਾ ਜੇ ਨਹੀਂ ਵੀ ਅਸੀਂ ਤੈਨੂੰ ਦੇਖਦੇ ਤਾਂ ਵੀ ਤੇਰੇ ਨਾਲ ਵਾ ਪਰਮਾਤਮਾ ਜਿੰਨਾ ਤੂੰ ਵਿਸ਼ਵਾਸ ਉਹਤੇ ਕਰਦੀ ਆ ਉਹ ਉਹਤੇ ਹੀ ਰੱਖ ਦੇਖੀ ਤੇ ਰਹਿਣ ਸਾਰੇ ਕੰਮ ਸਵਾਰ ਹੋ ਜਾਣੇ ਆ ਮਿਹਰਬਾਨ ਜੀ ਬਹੁਤ ਸ਼ੁਕਰੀਆ ਔਰ ਮੈਂ ਲਾਸਟ ਕੁਐਸਚਨ ਬੀਪੀ ਜੀ ਜਦੋਂ ਤੁਹਾਨੂੰ ਕੁੱਟ ਰਿਹਾ ਸੀਗਾ ਤੁਹਾਡਾ ਜਿਹੜਾ ਤੁਹਾਨੂੰ ਪਿਆਰ ਕਰਦਾ ਸੀ ਵਿਅਕਤੀ ਇਹ ਓਨਰ ਇਸ ਕੰਪਨੀ ਦਾ ਟਰੱਕਿੰਗ ਇੰਡਸਟਰੀ ਦਾ ਤੇ ਉਸ ਵੇਲੇ ਤੁਹਾਡੀ ਧੀ ਤੁਹਾਡੇ ਕੋਲ ਸੀ ਉਸ ਅਪਾਰਟਮੈਂਟ ਵਿੱਚ ਸੀ ਦੇਖ ਰਹੀ ਸੀ ਕੁੱਟ ਕਟਾਪਾ ਨਹੀਂ ਜੀ ਉਹ ਮੇਰੇ ਮੰਮੀ ਡੈਡੀ ਦੇ ਘਰ ਸੀਗੀ ਕਿਉਂਕਿ ਉਹ ਮੈਂ ਸੋਮਵਾਰ ਤੋਂ ਸ਼ੁੱਕਰਵਾਰ ਕੰਮ ਤੇ ਜਾਂਦੀ ਸੀਗੀ ਤੇ ਸ਼ਨੀਵਾਰ ਦੇ ਦਿਨ ਉੱਥੇ ਹੁੰਦੀ ਸੀ ਕਿਉਂਕਿ ਮੇਰੇ
ਭਰਾ ਦੇ ਦੋ ਜੋੜੇ ਬੱਚੇ ਹੋਏ ਸੀਗੇ ਸੋ ਫਿਰ ਉੱਥੇ ਉਹਨਾਂ ਦੇ ਨਾਲ ਟਾਈਮ ਸਪੈਂਡ ਕਰਨ ਲੱਗਾ ਸਾਡੇ ਮੰਮੀ ਡੈਡੀ ਨੂੰ ਪਤਾ ਕਿ ਤੁਹਾਡੀ ਲੜਾਈ ਹੋਈ ਤੁਹਾਨੂੰ ਕੁੱਟਿਆ ਹਾਂਜੀ ਉਹਨਾਂ ਨੂੰ ਪਤਾ ਮੇਰੇ ਡੈਡੀ ਜੀ ਨੂੰ ਪਤਾ ਕਿਉਂਕਿ ਮੈਂ ਉਹਨਾਂ ਨੂੰ ਦੱਸਦੀ ਹਾਂ ਆਲਵੇਜ਼ ਸਾਰਾ ਕੁਝ ਐਸੀ ਹੁਣ ਤੁਸੀਂ ਕੋਈ ਫੈਸਲਾ ਲੈਣ ਤੋਂ ਪਹਿਲਾਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈਣਾ ਪੁਲਿਸ ਨੂੰ ਇਨਫੋਰਮ ਕਰਨਾ ਮੇਰੀ ਬੇਨਤੀ ਆ ਔਰ ਕੀ ਕਸੂਰ ਆ ਕਿਹਦਾ ਕਿੰਨਾ ਕਸੂਰ ਆ ਇਹਦੇ ਬਾਰੇ ਵਿੱਚ ਅਸੀਂ ਸਾਡਾ ਸਟੇਸ਼ਨ ਸਹਿਮਤ ਨਹੀਂ ਹੈ ਤੁਹਾਡੇ ਆਪਣੇ ਵਿਚਾਰ ਜਿਹੜੇ ਤੁਸੀਂ ਪੇਸ਼ ਕੀਤੇ ਆ ਔਰ ਮੈਂ ਇੱਕੋ ਬੇਨਤੀ ਕਰਾਂਗਾ ਜਦੋਂ ਤੁਸੀਂ ਪੁਲਿਸ ਨੂੰ ਇਨਵੋਲਵ ਕਰਦੇ ਹੋ ਤਾਂ ਫਿਰ ਦੁਬਾਰਾ ਪੁਲਿਸ ਨੂੰ ਫਿਰ ਇਨਵੋਲਵ ਕਰੋ ਕਿ ਆਹ ਚੀਜ਼ਾਂ ਵਾਪਰੀਆਂ ਨੇ ਮੇਰੇ 'ਤੇ ਪ੍ਰੈਸ਼ਰ ਪਾਇਆ ਜਾ ਰਿਹਾ ਜਾਂ ਨਹੀਂ ਪਾਇਆ ਜਾ ਰਿਹਾ ਔਰ ਜੋ ਵੀ ਤੁਸੀਂ ਚਾਹੁੰਦੇ ਹੋ ਇਹ ਸਾਰਾ ਕੁਝ ਪੁਲਿਸ ਦੀ ਨਿਗਰਾਨੀ ਵਿੱਚ ਹੋਣਾ ਚਾਹੀਦਾ ਕਿਉਂਕਿ ਪੁਲਿਸ ਜਿਹੜੀ ਆ ਇਸ ਕੇਸ ਨੂੰ ਹੈਂਡਲ ਕਰ ਰਹੀ ਹੈ ਸੋ ਅਸੀਂ ਇੱਥੇ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ ਲੋੜ ਪੈਣ 'ਤੇ ਅਗਰ ਅਸੀਂ ਜੇ ਕਾਲ ਕਰਨਾ ਚਾਹੀਏ ਤਾਂ ਅਗਲੇ ਹਫ਼ਤੇ ਜਾਂ ਕੱਲ੍ਹ ਨੂੰ ਫਿਰ ਦੁਬਾਰਾ ਕਾਲ ਕਰਾਂਗੇ ਧੰਨਵਾਦ ਔਰ ਸਾਨੂੰ ਅਫਸੋਸ ਹੈ ਕਿ ਕਿਸੇ ਵੀ ਧੀ ਦੇ ਨਾਲ ਔਰ ਜੋ ਵਾਪਰਿਆ ਇਹ ਨਹੀਂ ਵਾਪਰਨਾ ਚਾਹੀਦਾ ਸਾਨੂੰ ਇਸ ਚੀਜ਼ ਦਾ ਦੁੱਖ ਹੈ ਧੰਨਵਾਦ